ਕਿਸਾਨ ਪੰਜਾਬ ਦੇ ਸਹਿਯੋਗ ਦੇ ਨਾਲ ਪਹਿਲਾ ਖੂਨਦਾਨ ਕੈਂਪ ਵਿਕਾਸ ਸੈੱਲ ਪੰਜਾਬ ਦੇ ਚੇਅਰਮੈਨ ਸਰਦਾਰ ਰਵਿੰਦਰ ਸਿੰਘ ਮਨੇਲਾ ਜੀ ਪਿੰਡ ਰੱਤੋਂ ਵਿਖੇ ਲੱਗੇ ਖੂਨਦਾਨ ਕੈਂਪ ਵਿੱਚ ਖੂਨਦਾਨ ਕਰਦੇ ਹੋਏ ਅਤੇ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਉਹਨਾਂ ਦਾ ਹਾਲ ਚਾਲ ਪੁੱਛਦੇ ਹੋਏ ਜੀ ਉਹਨਾਂ ਨੂੰ ਮਿਲਦੇ ਹੋਏ ਹਲਕਾ ਵਿਧਾਇਕ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਉਹਨਾਂ ਦੇ ਨਾਲ ਹਨ ਸਰਦਾਰ ਸਰਬਜੀਤ ਸਿੰਘ ਜੀਪੀ ਸੁਰਿੰਦਰ ਸਿੰਘ ਰਾਮਗੜ੍ਹ ਸਰਪੰਚ ਗ੍ਰਾਮ ਪੰਚਾਇਤ ਰਾਮਗੜ੍ਹ ਹਰਮੀਤ ਸਿੰਘ ਸਰਪੰਚ ਰੱਤੋਂ ਅੱਜ ਰੱਤੋਂ ਪਿੰਡ 'ਚ ਖੂਨਦਾਨ ਕੈਂਪ ਲਾਇਆ ਜਾ ਰਿਹਾ ਕਿਉਂਕਿ ਖੂਨਦਾਨ ਕੈਂਪ ਲਾਉਣਾ ਇਹ ਬਹੁਤ ਵੱਡਾ ਕੰਮ ਹੁੰਦਾ ਕਿ ਖੂਨਦਾਨ ਜੇ ਖੂਨ ਦੇਣਗੇ ਸਾਡੇ ਨੌਜਵਾਨ ਵੀਰ ਜਿਵੇਂ ਸਾਡੇ ਅੱਜ ਰਵਿੰਦਰ ਮਨੇਲਾ ਜੀ ਇੱਥੇ ਬੈਠੇ ਨੇ, ਸਾਡੇ ਸੀਨੀਅਰ ਕਾਂਗਰਸੀ ਪੰਜਾਬ ਦੇ ਆਗੂ ਬੈਠੇ ਨੇ, ਉਹ ਵੀ ਬਲੱਡ ਦੇ ਰਹੇ ਨੇ ਅੱਜ, ਕਿਉਂਕਿ ਇਹਨਾਂ ਨਾਲ ਕਈ ਜਾਨਾਂ ਬਚਣੀਆਂ ਨੇ। ਕੋਈ ਐਕਸੀਡੈਂਟ ਹੋ ਗਿਆ ਉੱਥੇ ਖੂਨ ਦਾ ਕੰਮ ਆ ਜਾਂਦਾ। ਕਹਿੰਦਾ ਇਹ ਬਹੁਤ ਵਧੀਆ ਕੰਮ ਹੈ, ਹਰ ਇੱਕ ਇਨਸਾਨ ਨੂੰ ਖੂਨ ਦੇਣਾ ਚਾਹੀਦਾ। ਮੈਂ ਵੀ 5-6 ਵਾਰੀ ਬਲੱਡ ਦਿੱਤਾ, ਜੇ ਮਨੇਲਾ ਜੀ ਦੱਸਦੇ ਨੇ ਵੀ ਮੈਂ ਵੀ 5-6 ਵਾਰੀ ਦਿੱਤਾ, ਛੱਬੀਵੀਂ ਵਾਰੀ ਖੂਨ ਦਿੱਤਾ। ਅਤੇ ਮੈਨੂੰ ਮੈਂ ਵਧਾਈ ਦਿੰਦਾ, ਪਰਮਾਤਮਾ ਇਹਨੂੰ ਸ਼ਕਤੀ ਵਰਤ ਅਤੇ ਸਿਹਤਮੰਦ ਵੀ ਰਹਿਣ ਕਿ ਆਉਣ ਵਾਲੇ ਟਾਈਮ ਜਿਹੜੇ ਖੂਨਦਾਨ ਕੈਂਪ ਨੇ ਉਹਨਾਂ 'ਚ ਵੱਧ ਚੜ੍ਹ ਕੇ ਸਾਡੇ ਜਿਹੜੇ ਨੌਜਵਾਨ ਹਿੱਸਾ ਲੈਣ, ਤਾਂ ਕਿ ਆਪਾਂ ਜਿਹੜੀਆਂ ਜਾਨਾਂ ਐਕਸੀਡੈਂਟ ਜਾਂਦੀਆਂ ਨੇ ਉਹਨਾਂ ਨੂੰ ਬਚਾਇਆ ਜਾ ਸਕੇ। ਮੈਂ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਜਿਹਨੇ ਉੱਚੇ ਤੌਰ 'ਤੇ ਮੈਡੀਕਲ ਕੈਂਪ ਲਾਇਆ, ਉਹ ਬਹੁਤ ਵਧੀਆ ਪਹਿਲ ਆ। ਹਰ ਇੱਕ ਪਿੰਡ 'ਚ ਇੱਦਾਂ ਦੇ ਮੈਡੀਕਲ ਕੈਂਪ ਜਾਂ ਖੂਨਦਾਨ ਕੈਂਪ ਲੱਗਣੇ ਚਾਹੀਦੇ ਆ, ਤਾਂ ਕਿ ਸਾਨੂੰ ਖੂਨ ਦੀ ਕਮੀ ਕਰਕੇ ਮੌਤਾਂ ਹੋ ਜਾਂਦੀਆਂ ਉਹ ਨਾ ਹੋਣ। ਤੁਹਾਡਾ ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਜਿਹਨੇ ਉੱਚੇ ਤੌਰ 'ਤੇ ਮੈਨੂੰ ਸੱਦਿਆ ਵੀ ਹੈ। ਮੈਂ ਬਾਕੀ ਜਿਹਨਾਂ ਨੇ ਖੂਨ ਦਿੱਤਾ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਉਹਨਾਂ ਦੀ ਹਮੇਸ਼ਾ ਹੀ ਸਿਹਤ ਵੀ ਠੀਕ ਰਹੇ ਅਤੇ ਆਉਣ ਵਾਲੇ ਟਾਈਮ 'ਚ ਇੱਦਾਂ ਹੀ ਖੂਨਦਾਨ ਦਿੰਦੇ ਰਹਿਣ। ਤੁਹਾਡਾ ਸਾਰਿਆਂ ਦਾ ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਦਾ, ਬਹੁਤ ਧੰਨਵਾਦ, ਥੈਂਕ ਯੂ। ਸਰਦਾਰ ਗੁਰਪ੍ਰੀਤ ਸਿੰਘ ਜੀ ਪੀ ਦਾ ਸਮੂਹ ਗ੍ਰਾਮ ਪੰਚਾਇਤ ਅਤੇ ਯੂਥ ਵੈਲਫੇਅਰ ਕਲੱਬ ਰੱਤੋਂ ਵੱਲੋਂ ਵਿਸ਼ੇਸ਼ ਸਨਮਾਨ ਹੋ ਰਿਹਾ ਜੀ, ਅਤੇ ਪੰਚਾਇਤ ਵੱਲੋਂ ਅਤੇ ਕਲੱਬ ਵੱਲੋਂ ਇਹਨਾਂ ਦਾ ਧੰਨਵਾਦ ਹੈ ਜਿਹੜਾ ਆਪਣਾ ਕੀਮਤੀ ਸਮੇਂ ਨੂੰ ਕੱਢ ਕੇ ਪਿੰਡ ਰੱਤੋਂ ਵਿੱਚ ਪਹੁੰਚੇ ਨੇ। ਗੁਰਪ੍ਰੀਤ, ਅਸੀਂ ਅੱਜ ਪਹੁੰਚੇ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਰਤਨਗੜ੍ਹ ਵਿਖੇ, ਜਿੱਥੇ ਕਿ ਇੱਕ ਯੂਥ ਵੈਲਫੇਅਰ ਕਲੱਬ ਅਤੇ ਨਗਰ ਪੰਚਾਇਤ ਦੇ ਸਹਿਯੋਗ ਨਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ। ਸਭ ਤੋਂ ਦੇਖਣ ਵਾਲੀ ਗੱਲ ਇਹਦੇ ਵਿੱਚ ਦਿਲਚਸਪ ਇਹ ਆ ਕਿ ਪਿੰਡ ਦੀ ਇੱਕ ਨੌਜਵਾਨ ਕੁੜੀ ਜਿਹੜੀ ਕਿ ਮੇਰੇ ਨਾਲ ਖੜੀ ਆ, ਇਹ ਸਾਰਾ ਉਪਰਾਲਾ ਇਸ ਕੁੜੀ ਵੱਲੋਂ ਕੀਤਾ ਗਿਆ ਹੈ। ਆਓ ਆਪਾਂ ਇਸ ਕੁੜੀ ਨਾਲ ਗੱਲਬਾਤ ਕਰਾਂਗੇ, ਇਹਨਾਂ ਨੂੰ ਪੁੱਛਦੇ ਹਾਂ ਇਹਨਾਂ ਨੇ ਖੂਨਦਾਨ ਕੈਂਪ ਲਗਾ ਕੇ ਕੀ ਮਹਿਸੂਸ ਕੀਤਾ। ਆਪਣਾ ਨਾਮ ਕੀ? ਸਰ ਮੇਰਾ ਨਾਮ ਸੁਖਵਿੰਦਰ ਹੈ ਜੀ, ਸੁਖਵਿੰਦਰ ਕੌਰ। ਜਿਹੜਾ ਤੁਸੀਂ ਅੱਜ ਇਹ ਖੂਨਦਾਨ ਕੈਂਪ ਲਗਵਾ ਰਹੇ ਹੋ ਜੀ, ਇਹ ਖੂਨਦਾਨ ਕੈਂਪ ਲਗਾਉਣ ਬਾਰੇ ਤੁਹਾਨੂੰ ਤੁਸੀਂ ਕਿਵੇਂ ਸੋਚਿਆ, ਖੂਨਦਾਨ ਕੈਂਪ ਲਗਵਾ ਕੇ ਕੀ ਮਹਿਸੂਸ ਕਰਦੇ ਹੋ? ਸਰ ਖੂਨਦਾਨ ਕੈਂਪ ਮਤਲਬ ਲਗਾ ਕੇ ਮਤਲਬ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ। ਸਾਰੇ ਪਿੰਡ ਦੇ ਜਿੰਨੇ ਵੀ ਹੈਗੇ 5 ਸਰਪੰਚ ਹੋਰ ਵੀ ਜੋ ਵੀ ਮੈਂਬਰ ਹੈਗੇ ਆ ਸਾਰਿਆਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਅਤੇ ਮਤਲਬ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ। ਸਮੇਂ ਸਮੇਂ ਸਿਰ ਕੀਤੇ ਗਏ ਖੂਨਦਾਨ ਲੋੜਵੰਦਾਂ ਦੀ ਮਦਦ ਬਣਦੇ ਆ। ਤੁਸੀਂ ਅੱਜ ਕਿਸ ਹਸਪੀਟਲ ਵੱਲੋਂ PGI ਤੋਂ ਜਾਂ ਕਿਸੇ ਹੋਰ ਤੋਂ ਕਿੱਥੋਂ ਡਾਕਟਰਾਂ ਦੀ ਟੀਮ ਮੰਗਵਾ ਕੇ ਖੂਨਦਾਨ? ਸਰ ਅਸੀਂ 37 ਸੈਕਟਰ ਚੰਡੀਗੜ੍ਹ ਤੋਂ ਮੰਗਵਾਇਆ। ਹਾਂਜੀ, ਉਹਨਾਂ ਦੀ ਟੀਮ ਆਉਂਦੀ ਹੈ ਅਤੇ ਜੋ ਵੀ ਅਸੀਂ ਪਹਿਲਾਂ ਵੀ ਜੋ ਵੀ ਮੈਡੀਕਲ ਕੈਂਪ ਜੋ ਵੀ ਖੂਨਦਾਨ ਕੈਂਪ ਲਗਵਾਉਂਦੇ ਹਾਂ ਤਾਂ ਚੰਡੀਗੜ੍ਹ ਤੋਂ ਹੀ ਟੀਮ ਆਉਂਦੀ ਹੈ 37 ਸੈਕਟਰ ਤੋਂ। ਤੁਸੀਂ ਅੱਜ ਇਸ ਖੂਨਦਾਨ ਨੂੰ ਮੁੱਖ ਰੱਖ ਕੇ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ, ਨੌਜਵਾਨ ਭਾਵੇਂ ਉਹ ਗਰਲਸ ਆ ਜਾਂ ਨੌਜਵਾਨ ਲੜਕੇ ਹੈਗੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ? ਸਰ ਮੇਰਾ ਤਾਂ ਇੱਕੋ ਹੀ ਸੰਦੇਸ਼ ਹੈ ਜੀ ਕਿ ਜੋ ਵੀ ਅੱਜ ਕੱਲ੍ਹ ਦਾ ਯੂਥ ਹੈ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਹੋ ਰਿਹਾ, ਸਾਰੇ ਕੰਮ ਇੱਦਾਂ ਦੇ ਛੱਡ ਕੇ ਹੈ ਕਿ ਜਿੱਦਾਂ ਕੋਈ ਚੰਗਾ ਕੰਮ ਕਰਨਾ ਚਾਹੀਦਾ, ਕੋਈ ਮੈਡੀਕਲ ਕੈਂਪ ਆ ਜਿਹੜੇ ਫ੍ਰੀ ਔਰਗਨਾਈਜ਼ ਕਰਨੇ ਚਾਹੀਦੇ ਆ, ਪਿੰਡਾਂ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਾਉਣੇ ਚਾਹੀਦੇ ਆ ਤਾਂ ਜੋ ਕਿਸੇ ਨਾ ਕੋਈ ਕੀਮਤੀ ਜਾਨ ਬਚ ਸਕਦੀ ਹੈ ਇਹਦੇ ਨਾਲ ਜੀ। ਥੈਂਕ ਯੂ।